भाई साहब जी पीछा करके ना बैठो, गुरु साहब आगे हंस तदिए काया प्रेत प्रेत कर भागी ए बेद को व्यवहार बनयो है जासू ने भूल गायो अंत बार नानक बिन हर जी को काम ना आयो ਨਾਮ ਤੇ ਆਇਆ
दैव शक्ति जुकार नानक ते मुख उजले केती छुटी ना। वाहिगुरु जी का खालसा वाहिगुरु की फतेह। बोलना जी सतनाम श्री वाहिगुरु, सतनाम श्री वाहिगुरु। अरदास बेनती इको ओंकार वाहिगुरु जी की फतेह। श्री भगवती जी सहाय वाह, श्री भगवती जी की पातशाही दसन, तिरथन भगवती सिमर कर गुरु नानक लई ध्याए, फिर अंगद देव अमरदास रामदास हमें सहाय। पतियां पतियां जिन्ना नाम जपया वंड के छकिया, देख चलाई तेग वाही देख के अंडिठ कीता, तिना प्यारियां सच्यारियां दी कमाई दा ध्यान करके खालसा जीस कटाए, खोपरियां दुहाइयां चरखड़ियां ते कलेतां आरियां नाल चराए, गुरुद्वारियां दी सेवा लई कुर्बानियां कीतियां, धर्म नहीं हारिया सिखी के सासा सा निभाई, तिना दी कमाई दा ध्यान करके खालसा जी साहिब बोलो जी श्री वाहिगुरु। गुरु साहिबां दे श्री वाहिगुरु। इतने सरबत खालसा जी की अरदास है जी, सरबत खालसा जी को वाहिगुरु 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 नाम चित आवे, नाम चित आवन का सदका सर्व सुख होवे, जहाँ जहाँ खालसा जी साहिब तहाँ तहाँ रक्षारी आए, देख के फतेह बिरद की पैर पंथ की जीत, श्री साहिब जी सहाय खालसे जी के बोल वाले बोलो जी श्री वाहिगुरु। साहिब दान विवेक दान विशाह दान भरोसा दान दाना सर दान नाम दान, श्री अमृतसर साहिब के इशनान चौंकियां झंडे मुके जुगो जुग अटल धर्म का पत धारण नाम तेरा, अंतर जामी नानक स्वामी सर्वत पूरा मेरा। वाहिगुरु जी का खालसा वाहिगुरु जी की फतेह। रागी जथे दे पासों आप जी का मनोहर कीर्तन करदिया होया, सेवक परिवार के पासों होर गैर संतां के पासों आप जी की अटुट सेवा करदिया होया, होइयां भुलां चुकां गलतियां बेनतियां की खिमा बख्शनी, अगों कीर्तन का भाव विछड़ी हुई आत्मा बख्शिश करना, इन्हां नूं टेढ़ियां दूरां तों बचाउणा, आउण जाण दे चक्कर तों रख के अपने पवित्र चरणां विच निवास बख्शिश करना। भाई जीत सिंह ने सरदार पूजन सिंह बारे दसिया सारा कुछ, वो बड़े वधिया नेक इंसान सन, इलाके उन्हों का बहुत वड्डा सोगी ही, जिथे जिदे नाल खलोंदे ही डट के खलोंदे ही, इमानदार ही मेहनत नाल इन्नी तगड़ी महाराज ने कृपा की है, पर कुदरत नूं जो पाउंदा वो हुंदा, उन्हां दे जाण नाल परिवार नूं रिश्तेदारां नूं सज्जणां मित्रां नूं खास करके उन्हां दे दो पुत्रां नूं बड़ा वड्डा घाटा पिया वा, जिथे परिवार नूं बहुत ज़्यादा घाट पई, उसे तरह सियासी तौर पर भी जी उन्हां दी घाट महसूस हो रही है, रिश्तेदारां नूं भी हो रही है, पर जो लिखिया सो पाए सी सतगुरु का जिस तरह हुक्म है उस तरह ही खाना वरतदा है। मैं अपने वालों उन्होंने श्रद्धा के फुल करदा, तो माण इस करके बख्शिया है कि उन्होंने शख्सियत ही ऐसे, वो कम ही ऐसा करते, इसे करके उन्होंने माण हासिल होंदा। जिस तरह जिक्र भी होया कि बाबा बुड्ढा जी के पवित्र स्थान की सेवा करन दा उन्हां नूं मौका मिला। किस नाल कीजै दोस्ती सब जग चलनहार, नानक मुखाने बेनती दुध बाज गुणों को, ऊंचा देखे आवास
आज काल हुए लेटना ऊपर जामे खास भाई साहब जी पीछा करके ना बैठो गुरु साहब आगे तो ना आवत नीरे करकी नार बहुत हित जासो सदा रहत संग लागी जब ही हंस तदिए काया प्रेत प्रेत कर भागी ए मित्रो व्यवहार बनयो है जासू ने भूल गायो अंत बार नानक बिन हरजी को काम ना आयो नानक कहत पुकार के
ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ, ਜਗਤ ਮੈਂ ਸੱਜਣ ਰੰਗ ਲੈ ਜਾਏ ਸੁਤੇ ਜੀਰਾਨ, ਸੱਜਣ ਮੇਰੇ ਰੰਗ ਲੈ
Jana mera
Nadia.
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ
ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਤੁਟੀਆਂ ਤੱਟੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰਡਿਤ ਕੀਤਾ ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਟਾਏ ਖੋਪਰੀਆਂ ਦੁਹਾਈਆਂ ਚਰਖੜੀਆਂ ਤੇ ਕਲੇਤਾਂ ਆਰਿਆਂ ਨਾਲ ਚੁਰਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਾਸਾਂ ਸੰਗ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਗੁਰੂ ਸਾਹਿਬਾਂ ਦੇ ਸ੍ਰੀ ਵਾਹਿਗੁਰੂ ਇਥਨੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੇ ਨਾਮ ਚਿੱਤੇ ਆਵਣ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿਖਸਿਆਰੇ ਆਏ ਦੇਖ ਕੇ ਫਤਿਹ ਬਿਰਧ ਕੀ ਪੈਰ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ ਸ੍ਰੀ ਵਾਹਿਗੁਰੂ ਸਹਿਜਦਾਨ ਵਿਵੇਕ ਦਾਨ ਵਿਸਾਹਾ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਸ਼ਨਾਨ ਚੌਂਕੀਆਂ ਝੰਡੇ ਮੁਕੇ ਜੁਗੋ ਜੁਗ ਅਟਲ ਧਰਮ ਦਾ ਜੈਕਾਰ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਆਪ ਜੀ ਦੇ ਖਾਲਸੇ ਦਾ ਮਨ ਨੀਵਾਂ ਮਤ ਉੱਚੀ ਮਤ ਪਦ ਦਾ ਰਾਖਾ ਆਪ ਅਕਾਲ ਤੋਂ ਸਵਾਏ ਗੁਰੂ ਆਪਣੇ ਪੰਥੇ ਸਾ ਸਹਾਈ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਨਿਓਟਿਆਂ ਦੀ ਓਟ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿਖੇ ਅਰਦਾਸ ਬਿਨੈ ਬੇਨਤੀ ਜੋਦੜੀ ਹਰਦਾਸ ਪਾਤਸ਼ਾਹ ਜੀ ਮਹਾਰਾਜ ਆਪ ਜੀ ਦਾ ਪਵਿੱਤਰ ਗੁਰਨਾਵਾ ਹੈ ਜਿਹਾ ਕੀ ਲਿਖਿਆ ਤਿਹਾ ਹੁਕਮ ਕਮਾਏ ਕੱਲੇ ਆਵੇ ਨਾਨਕਾ ਸੱਚੀ ਪੁਰ ਜਾਏ ਜਿਨਕੀ ਤੀਰੀ ਦਰਗਹਿ ਪਾਤੀ ਤਿਨਾ ਮਰਨਾ ਭਾਈ ਦੇ ਪਵਿੱਤਰ ਮਹਾਂਵਾਤਾਂ ਅਨੁਸਾਰ ਆਪ ਜੀ ਦੇ ਦਰਬਾਰ ਦੇ ਸੇਵਕ ਪ੍ਰੀਤਵਾਨ ਸ਼ਰਧਾਲੂ ਭਾਈ ਸਾਹਿਬ ਭਾਈ ਪੂਰਨ ਸਿੰਘ ਜੀ ਸਰਪੰਚ ਅਵਤਾਰ ਪਾਤਸ਼ਾਹ ਜੀ ਮਹਾਰਾਜ ਆਪ ਜੀ ਦੇ ਭੇਜੇ ਹੋਏ ਇਸ ਮਾਤ ਲੋਕ ਉੱਪਰ ਆਏ ਸਨ ਆਪ ਜੀ ਦੀ ਬਖਸ਼ਿਸ਼ ਕੀਤੀ ਹੋਈ ਆਪ ਜੀ ਨੂੰ ਭੋਗਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਇਹ ਸੰਸਾਰ ਰੂਪੀ ਯਾਤਰਾ ਨੂੰ ਤੈਅ ਕਰਦੇ ਹੋਏ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਹੋਏ ਹਨ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਆ ਪੁੱਜੇ ਹੋਏ ਦਾਸ ਪਾਤਸ਼ਾਹ ਜੀ ਮਹਾਰਾਜ ਤਿਨ੍ਹਾਂ ਦੀ ਆਤਮਕ ਸ਼ਾਂਤੀ ਦੇ ਵਾਸਤੇ ਕਲਿਆਣ ਦੇ ਵਾਸਤੇ ਪਿੱਛੋਂ ਤਿਨ੍ਹਾਂ ਦੇ ਸਪੁੱਤਰਾਂ ਵੱਲੋਂ ਤਥਾ ਹੋਰ ਸਾਰੇ ਪਰਿਵਾਰ ਵੱਲੋਂ ਇਕੱਤਰਤਾਈ ਕਰਕੇ ਆਪ ਜੀ ਦਾ ਪਵਿੱਤਰ ਸਰੂਪ ਗ੍ਰਹਿ ਦੇ ਵਿਖੇ ਜਾ ਕਰਕੇ ਬਖਸ਼ਿਸ਼ ਕੀਤੀ ਦਾਤ ਧਰਤੀ ਪਾਣੀ ਆਈ ਤਿੰਨ ਸਗਨੀ ਤਿੰਤ ਮਿਟਾਈ ਦੇ ਜਪਜੀ ਸਾਹਿਬ ਦੀ ਗਰਮੀ ਦੇ ਸਮੇਤ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਪ੍ਰਾਰੰਭ ਕਰਵਾਉਣੇ ਕੀਤੇ ਗਏ ਸਨ ਜਿਸ ਦਾ ਨਿਰਵਿਘਨ ਪਾਠ ਸਾਹਿਬ ਸੰਪੂਰਨ ਭੋਗ ਪਾਇਣ ਤੋਂ ਉਪਰੰਤ ਦਰਬਾਰ ਪਾਤਸ਼ਾਹ ਜੀ ਮਹਾਰਾਜ ਅੰਤੇ ਸਤਿਗੁਰ ਬੋਲਿਆ ਮੈਂ ਪੁੱਛਿਆ ਕੀਰਤਨ ਕਰਿਓ ਨਿਰਵਾਣ ਜੀਓ ਕੇਸੋ ਗੋਪਾਲ ਪੰਡਿਤ ਸੱਦਿਓ ਹਰ ਹਰ ਕਥਾ ਪੜਿਆ ਪੁਰਾਣ ਜੀਓ ਦੇ ਪਵਿੱਤਰ ਮਹਾਂਵਰਤਾਂ ਅਨੁਸਾਰ ਆਪ ਜੀ ਦੀ ਬਖਸ਼ਿਸ਼ ਕੀਤੀ ਹੋਈ ਮਰਿਆਦਾ ਦੇ ਅਨੁਸਾਰ ਦਰਬਾਰ ਪਾਤਸ਼ਾਹ ਜੀ ਮਹਾਰਾਜ ਆਪ ਜੀ ਦਾ ਪਵਿੱਤਰ ਸਰੂਪ ਖੁੱਲ੍ਹੇ ਪੰਡਾਲ ਦੇ ਵਿੱਚ ਲਿਆ ਕਰਕੇ ਦਰਬਾਰ ਪਾਤਸ਼ਾਹ ਜੀ ਮਹਾਰਾਜ ਰਾਗੀ ਸਿੰਘਾਂ ਨੇ ਵੈਰਾਗ ਲਈ ਬਾਣੀ ਦਾ ਮਨੋਹਰ ਕੀਰਤਨ ਕੀਤਾ ਹੈ ਦਰਬਾਰ ਪਾਤਸ਼ਾਹ ਜੀ ਮਹਾਰਾਜ ਪਰਸੋਂ ਵਾਲੇ ਰੋਜ਼ ਤੋਂ ਲੈ ਕੇ ਆਪ ਜੀ ਦੇ ਗ੍ਰੰਥੀ ਸੇਵਕਾਂ ਦੇ ਪਾਸੋਂ ਆਪ ਜੀ ਦੀ ਪਵਿੱਤਰ ਅਰਦਾਸ ਹੋਈ ਗੁਰਬਾਣੀ ਦੇ ਗਾਇਨ ਕਰਦਿਆਂ ਹੋਇਆਂ ਰਾਗੀ ਜਥੇ ਦੇ ਪਾਸੋਂ ਆਪ ਜੀ ਦਾ ਮਨੋਹਰ ਕੀਰਤਨ ਕਰਦਿਆਂ ਹੋਇਆਂ ਸੇਵਕ ਪਰਿਵਾਰ ਦੇ ਪਾਸੋਂ ਹੋਰ ਗ੍ਰੰਥ ਸੰਤਾਂ ਦੇ ਪਾਸੋਂ ਆਪ ਜੀ ਦੀ ਅਟੁੱਟ ਸੇਵਾ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਬੇਨਤੀਆਂ ਦੀ ਖਿਮਾ ਬਖਸ਼ਣੀ ਅੱਗੋਂ ਕੀਰਤਨ ਦਾ ਭਾਵ ਵਿਛੜੀ ਹੋਈ ਆਤਮਾ ਨੂੰ ਬਖਸ਼ਿਸ਼ ਕਰਨਾ ਇਹਨਾਂ ਨੂੰ ਕਿਹੜੀਆਂ ਦੂਰਾਂ ਤੋਂ ਬਚਾਉਣਾ ਆਉਣ ਜਾਣ ਦੇ ਚੱਕਰ ਤੋਂ ਰੱਖ ਕੇ ਆਪਣੇ ਪਵਿੱਤਰ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ ਪਿੱਛੇ ਪਰਿਵਾਰ ਨੂੰ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਅੱਗੋਂ ਤੋਂ ਸੇਵ ਪਰਿਵਾਰ ਦੇ ਗ੍ਰਹਿ ਵਿਖੇ ਆਨੰਦ ਮੰਗਲ ਸੁਖ ਸ਼ਾਂਤੀ ਜੈ ਜੈਕਾਰ ਦੀ ਦਾਤ ਬਖਸ਼ਿਸ਼ ਕਰਨੀ ਬੀਜਿਆ ਹਰਿਆ ਕਰਨਾ ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ
ਮਾਲ ਮੱਤੀ ਸੁੱਖ ਰੱਖਣੀ, ਜੀਆਂ ਦੇ ਤੰਦਰੁਸਤੀਆਂ ਦੇ ਪੈਰੇ ਬਖਸ਼ਿਸ਼ ਕਰਨੇ, ਪਰਿਵਾਰ ਦੇ ਵਿੱਚ ਇਕੱਤਰਤਾਈ ਦਾ ਦਾਨ ਸਲੂਕ ਇਨਫਾਕ ਬਖਸ਼ਿਸ਼ ਕਰਨਾ ਕਰ ਪਾਤਸ਼ਾਹ ਜੀ ਮਹਾਰਾਜ ਇਸੇ ਹੀ ਭਾਣੇ ਅੰਦਰ ਆਪ ਜੀ ਦੀ ਹਜ਼ੂਰੀ ਵਿੱਚ ਅੰਮ੍ਰਿਤਮਈ ਪਵਿੱਤਰ ਕੜਾਹ ਪ੍ਰਸ਼ਾਦ ਜੀ ਦੀ ਦੇਗ ਹਾਜ਼ਰ ਹੈ। ਆਪ ਜੀ ਦੇ ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਰਬੱਤ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਆ ਸਵੇਰੇ ਆਪ ਜੀ ਦੇ ਦਰ 'ਤੇ ਤਿਲ ਫੁੱਲ ਲੈ ਕੇ ਹਾਜ਼ਰ ਹੋਇਆ ਹੈ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ, ਸਰਬੱਤ ਸੰਗਤਾਂ ਨੂੰ ਦਰੋਂ ਕਰੋ ਨਾਮ ਦਾਨ, ਗੁਰਸਿੱਖੀ ਜਿਨ ਬਖਸ਼ਿਸ਼ ਕਰਦੇ ਹੋਏ ਆਪਣੇ ਸ਼ੁਭ ਉਪਦੇਸ਼ ਬਖਸ਼ਿਸ਼ ਕਰਕੇ ਕਿਰਤਾਰਥ ਕਰੋ। ਸੁੱਖ ਹੋਵੇ ਨਾਮ ਕਿਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ। ਜੋ ਪ੍ਰਭ ਕੋ ਮਿਲ ਪੋਚ ਹੈ ਰਾਜ ਕਰੇਗਾ ਖਾਲਸਾ, ਰਹੇ ਪਾਰੇ ਸੰਗੇ ਵਾਹਿਗੁਰੂ ਨਾਮ ਜਹਾਜ ਹੈ ਉਹਨਾਂ ਨੇ
ਉਸਦੇ ਨਾਲ ਜਾਣਾ ਕੀਤਾ ਹੈ। ਪਰ ਮੈਂ ਸਾਰਿਆਂ ਤੋਂ ਮਾਫ਼ੀ ਚਾਹੁੰਦਾ ਕਿਉਂਕਿ ਕਾਫ਼ੀ ਸਮਾਂ ਹੋ ਗਿਆ ਹੈ। ਸੋ ਮੈਂ ਸਭ ਤੋਂ ਪਹਿਲਾਂ ਅਮਰਜੀਤ ਸਿੰਘ ਜੀ ਜੋ ਹਨ ਉਹ ਸਾਬਕਾ ਸਰਪੰਚ ਦਿਆਲਪੁਰਾ, ਕਿਉਂਕਿ ਬਹੁਤ ਸਾਰੇ ਸਰਪੰਚ ਆਏ ਹੋਏ ਹਨ, ਮੈਂ ਜੇ ਸਾਰਿਆਂ ਨੂੰ ਟਾਈਮ ਦੇਵਾਂ ਤਾਂ ਉਹ ਬਹੁਤ ਔਖਾ ਹੁੰਦਾ ਹੈ। ਸੋ ਉਹਨਾਂ ਦੇ ਨਾਲ ਵੀ ਉਹਨਾਂ ਦਾ ਖਾਸ ਪ੍ਰੇਮ ਰਿਹਾ ਹੈ। ਔਰ ਅਮਰਜੀਤ ਸਿੰਘ ਜੀ ਨੇ ਕਿਹਾ ਸੀ ਕਿ ਮੈਨੂੰ 2 ਮਿੰਟ ਜ਼ਰੂਰ ਦੇਣੇ ਹਨ, ਸੋ ਉਹ 2 ਮਿੰਟ ਵਾਸਤੇ ਹਾਜ਼ਰ ਹੋਏ। ਭਾਈ ਜੀਤ ਸਿੰਘ ਨੇ ਸਰਦਾਰ ਪੂਜਨ ਸਿੰਘ ਬਾਰੇ ਦੱਸਿਆ ਸਾਰਾ ਕੁਝ। ਉਹ ਪਿੰਡ ਦੀ ਤਾਂ ਸੇਵਾ ਉਹਨਾਂ ਵਕਤ ਕੀਤੀ ਹੈ, ਉਹਨਾਂ ਇਲਾਕੇ ਦੀ ਸੇਵਾ ਕੀਤੀ ਹੈ, ਔਰ ਸਾਡੇ ਪਿੰਡ ਦੇ ਵਿੱਚ ਜੋ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਹੈ ਉਹਨਾਂ ਦੀ ਉਹਨਾਂ ਵਿਸ਼ੇਸ਼ ਤੌਰ 'ਤੇ ਸੇਵਾ ਕੀਤੀ ਹੈ, ਔਰ ਬੜੀ ਤਨਦੇਹੀ ਨਾਲ ਅਖੀਰਲੇ ਦਮ ਤੱਕ ਉਹ ਸਾਥ ਦਿੰਦੇ ਰਹੇ ਆ। ਗੁਰਦੁਆਰਾ ਸਾਹਿਬ ਦੇ ਬਾਬਾ ਬੁੱਢਾ ਸਾਹਿਬ ਦੇ ਪ੍ਰਧਾਨ ਵੀ ਮੌਜੂਦਾ ਹੁਣ ਤੱਕ। ਉਦੋਂ ਇੱਕ ਦਿਨ ਪਹਿਲਾਂ ਸਾਡੇ ਪਿੰਡ ਦੇ ਸੇਵਾਦਾਰ ਸਾਰੇ ਆਏ ਇਹਨਾਂ ਕੋਲ, ਮੇਲਾ ਜਿਹੜਾ ਬਾਬਾ ਬੁੱਢਾ ਸਾਹਿਬ ਦਾ ਆ ਰਿਹਾ ਉਹਦੀ ਗ੍ਰਾਹੀ ਦੇ ਸੰਬੰਧ ਵਿੱਚ ਦੱਸਦੇ ਵੀ 1 ਘੰਟਾ ਤੱਕ ਅਸੀਂ ਵਿਚਾਰਾਂ ਕਰਦੇ ਰਹੇ। ਇਸ ਗੱਲ ਦਾ ਤਾਂ ਕੋਈ ਚਿੱਤ ਚੇਤਾ ਨਹੀਂ ਵੀ ਉਹਨਾਂ ਦੀ ਕੱਲ੍ਹ ਨੂੰ ਮੌਤ ਹੋ ਜਾਣੀ ਹੈ। ਅਤੇ ਬੜੇ ਵਧੀਆ ਨੇਕ ਇਨਸਾਨ ਸਨ, ਇਲਾਕੇ ਨੂੰ ਉਹਨਾਂ ਦਾ ਬਹੁਤ ਵੱਡਾ ਸੁੱਖ ਸੀ, ਜਿੱਥੇ ਜਿਹਦੇ ਨਾਲ ਖਲੋਂਦੇ ਸੀ ਡਟ ਕੇ ਖਲੋਂਦੇ ਸੀ, ਇਮਾਨਦਾਰ ਸੀ, ਮਿਹਨਤ ਨਾਲ ਇੰਨੀ ਤਕੜੀ ਮਹਾਰਾਜ ਦੇ ਕਿਰਪਾ ਕੀਤੀ ਹੈ। ਪਰ ਕੁਦਰਤ ਨੂੰ ਜੋ ਭਾਉਂਦਾ ਉਹ ਹੁੰਦਾ। ਉਹਨਾਂ ਦੇ ਜਾਣ ਨਾਲ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾਂ ਮਿੱਤਰਾਂ ਨੂੰ, ਖਾਸ ਕਰਕੇ ਉਹਨਾਂ ਦੇ 2 ਪੁੱਤਰਾਂ ਨੂੰ ਬੜਾ ਵੱਡਾ ਘਾਟਾ ਪਿਆ ਵਾ। ਉਹਨਾਂ ਨੂੰ ਅਜੇ ਕੋਈ ਚਿੱਤ ਚੇਤਾ ਨਹੀਂ ਸੀ ਵੀ ਅਸੀਂ ਕਿਸੇ ਬੰਨੇ ਜਾਣਾ ਆਉਣਾ, ਉਹਨਾਂ ਨੂੰ ਸਾਰਾ ਕੰਮ ਸਾਂਭੀ ਫਿਰਦੇ ਸੀ। ਉਹਨਾਂ ਦੇ ਜਾਣ ਨਾਲ ਪਰਿਵਾਰ ਨੂੰ ਤਾਂ ਬੜਾ ਵੱਡਾ ਘਾਟਾ ਪਿਆ, ਰਿਸ਼ਤੇਦਾਰਾਂ ਨੂੰ, ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ। ਮੈਂ ਅਖੀਰ 'ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਕਿ ਮਤਾ ਜਾਚਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹਨਾਂ ਦੇ ਚਰਨਾਂ ਵਿੱਚ ਸ਼ੋਭਮਈ ਸਮਾਗਮ ਦੇ ਸ਼ਾਮਲ ਸਮੂਹ ਇਲਾਕੇ ਦੀ ਸੰਗਤ, ਪੰਚ ਸਰਪੰਚ, ਸਾਡੇ ਸਤਿਕਾਰਯੋਗ MLA ਸਾਹਿਬ, ਸਮੂਹ ਸੰਗਤ, ਗੁਰੂਪਤੀ ਸਾਂਝੇ ਕਰੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਸਰਦਾਰ ਸੂਰ ਸਿੰਘ ਜੀ ਜੋ ਸਾਡੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਸਨ, ਅਤੇ ਇਲਾਕੇ ਦੇ ਵਿੱਚ ਸਰਪੰਚੀ ਦੇ ਨਾਲ ਸਿਆਸੀ ਤੌਰ 'ਤੇ ਜਿਸ ਤਰ੍ਹਾਂ ਵਿਚਰੇ, ਇਹ ਸਭ ਤੋਂ ਵੱਡੇ ਪਰਿਵਾਰ ਨੇ ਜਿਹੜੀ ਵੱਡੀ ਪੀੜ੍ਹੀ ਸੀ ਜਿਹਨਾਂ ਭਾਈ ਸਾਹਿਬ ਨੇ ਸਦਮਾ ਜਿਹੜਾ ਸਮੂਹ ਪਰਿਵਾਰ ਨੂੰ ਦਿੱਤਾ। ਕੁਛ ਸਮੇਂ ਬਾਅਦ ਹੀ ਸਾਨੂੰ ਵਿਛੋੜਾ ਲੈ ਗਿਆ, ਜਿੱਥੇ ਰਿਸ਼ਤੇਦਾਰ, ਭੈਣ ਭਰਾ ਹਰ ਇੱਕ ਦੂਜੇ ਦੇ ਨਾਲ ਤਗੜਾ ਹੁੰਦਾ ਹੈ, ਭਰਾਵਾਂ ਦੀਆਂ ਬਾਹਾਂ ਹੁੰਦੀਆਂ, ਜਿੱਥੇ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟ ਪਈ, ਉਸੇ ਤਰ੍ਹਾਂ ਸਿਆਸੀ ਤੌਰ 'ਤੇ ਵੀ ਜਿਹੜੀ ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਆ, ਰਿਸ਼ਤੇਦਾਰਾਂ ਨੂੰ ਵੀ ਹੋ ਰਹੀ ਆ। ਪਰ ਜੋ ਲਿਖਿਆ ਸੋ ਪਾਏ ਸੀ, ਸਤਿਗੁਰੂ ਦਾ ਜਿਸ ਤਰ੍ਹਾਂ ਹੁਕਮ ਆ ਉਸੇ ਤਰ੍ਹਾਂ ਇਹ ਭਾਣਾ ਵਰਤਦਾ ਹੈ। ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਵਿੱਤਰ ਅਤੇ ਪਾਵਨ ਹਜ਼ੂਰੀ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਪੂਰਨ ਸਿੰਘ ਜੀ ਦੀ ਅੰਤਮ ਅਰਦਾਸ ਸ਼ਾਮਲ ਗੁਰੂ ਰੂਪ ਸਾਹਿਬ ਸਿੰਘ ਜੀ, ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਜਿੰਨੀ ਜ਼ਿੰਦਗੀ ਬਖਸ਼ੀ ਸੀ ਉਨੀ ਭੋਗ ਕੇ ਪਰਿਵਾਰ ਨੂੰ ਸਦਾ ਵਾਸਤੇ ਵਿਛੋੜਾ ਦੇ ਕੇ ਚਲੇ ਗਏ। ਬਹੁਤ ਵੱਡੀ ਘਾਟ ਹੈ, ਬਹੁਤ ਵੱਡਾ ਦੁੱਖ ਹੈ, ਪਰ ਕੀਤਾ ਕੁਛ ਨਹੀਂ ਜਾ ਸਕਦਾ, ਉਹਦੀ ਰਜ਼ਾ ਹੈ, ਉਹਦੇ ਹੁਕਮ ਨੂੰ ਸਵੀਕਾਰ ਕਰਨਾ ਹੀ ਸਿੱਖ ਦਾ ਫਰਜ਼ ਬਣਦਾ। ਆਪਾਂ ਜਿੰਨੇ ਵੀ ਇੱਥੇ ਬੈਠੇ ਹਾਂ ਇਸ ਪਰਿਵਾਰ ਦੇ ਨਾਲ, ਖਾਸ ਕਰਕੇ ਸਰਦਾਰ ਪੂਰਨ ਸਿੰਘ ਹੋਰਾਂ ਨਾਲ ਸਾਂਝ ਰੱਖਣ ਵਾਲੇ ਬੈਠੇ, ਉਹਨਾਂ ਨੇ ਕਿਸ ਤਰ੍ਹਾਂ ਦੀ ਜ਼ਿੰਦਗੀ ਹੰਢਾਈ, ਕਿਵੇਂ ਉਹ ਪਰਿਵਾਰ ਵਿੱਚ ਵਿਚਰੇ, ਕਿਵੇਂ ਉਹ ਰਿਸ਼ਤੇਦਾਰਾਂ ਵਿੱਚ ਵਿਚਰੇ, ਕਿਵੇਂ ਸਮਾਜ ਵਿੱਚ ਵਿਚਰੇ, ਕਿਸ ਸੁਭਾਅ ਦੇ ਉਹ ਮਾਲਕ ਸਨ, ਆਪਾਂ ਸਾਰਿਆਂ ਨੇੜਿਓਂ ਦੇਖੇ।
ਤੇ ਮੋਦ ਬਰੀਆਂ ਏ ਚੌਧਰਾ ਦਹਲੀਜਾਂ ਟੱਪ ਕੇ ਘਰ ਦੇ ਅੰਦਰ ਤਾਹਦੇ ਦਾਖਲ ਹੁੰਦੀਆਂ ਨੇ। ਜੇ ਕਿਸੇ ਮਨੁੱਖ ਦੇ ਪੱਲੇ ਕੁਛ ਹੁੰਦਾ ਔਰ ਸਰਦਾਰ ਪੂਰਨ ਸਿੰਘ ਹੋਰਾਂ ਨੇ ਉਹ ਮੋਦ ਬਰੀਆਂ ਵੀ ਹਟਾਈਆਂ ਨੇ ਤੇ ਚੌਧਰਾ ਵੀ ਕੀਤੀਆਂ ਨੇ। ਨਗਰ ਨੇ ਇਲਾਕੇ ਨੇ ਬਹੁਤ ਮਾਣ ਬਖਸ਼ਿਆ ਤੇ ਮਾਣ ਇਸ ਕਰਕੇ ਬਖਸ਼ਿਆ ਹੈ ਕਿ ਉਹਨਾਂ ਦੀ ਸ਼ਖਸੀਅਤ ਹੀ ਐਸੀ ਸੀ, ਉਹ ਕੰਮ ਹੀ ਐਸਾ ਕਰਦੇ ਸੀ, ਇਸੇ ਕਰਕੇ ਉਹਨਾਂ ਨੂੰ ਮਾਣ ਹਾਸਲ ਹੁੰਦਾ ਸੀ। ਜਿਸ ਤਰ੍ਹਾਂ ਜ਼ਿਕਰ ਵੀ ਹੋਇਆ ਕਿ ਬਾਬਾ ਬੁੱਢਾ ਜੀ ਦੇ ਪਵਿੱਤਰ ਅਸਥਾਨ ਦੀ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ ਔਰ ਜਿਨ੍ਹਾਂ ਦੇ ਉੱਤੇ ਸਤਿਗੁਰੂ ਦੀ ਅਥਾਹ ਕਿਰਪਾ ਸੀ, ਬਾਬਾ ਰਤਨ ਸਿੰਘ ਜੀ, ਬਾਬਾ ਵੀਰ ਸਿੰਘ ਜੀ, ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਬੜੇ ਨੇਕ ਇਨਸਾਨ ਸਨ, ਚੰਗੀ ਸੋਚ ਵਾਲੇ ਇਨਸਾਨ ਸਨ, ਹਰੇਕ ਦਾ ਭਲਾ ਕਰਨ ਵਾਲੇ ਇਨਸਾਨ ਸਨ ਔਰ ਉਹਨਾਂ ਨੇ ਜਿੱਥੇ ਸਮਾਜਿਕ ਤੇ ਧਾਰਮਿਕ ਡਿਊਟੀਆਂ ਨਿਭਾਈਆਂ ਨੇ ਉੱਥੇ ਪਰਿਵਾਰ ਪ੍ਰਤੀ ਵੀ, ਜੋ ਇੱਕ ਬਾਪ ਦੇ ਫਰਜ਼ ਨੇ, ਇੱਕ ਮੁਖੀ ਦੇ ਫਰਜ਼ ਨੇ, ਉਹਨਾਂ ਨੂੰ ਵੀ ਉਹਨਾਂ ਚੰਗੀ ਤਰ੍ਹਾਂ ਨਿਭਾਇਆ। ਆਪਣੇ ਬੱਚਿਆਂ ਨੂੰ, ਵੀਰ ਜਸਵੰਤ ਸਿੰਘ ਨੂੰ, ਵੀਰ ਦਰਬਾਰ ਸਿੰਘ ਨੂੰ ਚੰਗੇ ਸੰਸਕਾਰ ਦਿੱਤੇ ਨੇ, ਚੰਗੀ ਸਿੱਖਿਆ ਦਿੱਤੀ ਹੈ, ਚੰਗੀ ਸੇਧ ਦਿੱਤੀ ਹੈ, ਉਹ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਨਗਰ ਵਿੱਚ, ਇਲਾਕੇ ਵਿੱਚ ਉਸੇ ਤਰ੍ਹਾਂ ਪਿਆਰ ਬਣਾ ਕੇ ਚੱਲ ਰਹੇ। ਸਰਦਾਰ ਪੂਰਨ ਸਿੰਘ ਜੀ ਦੇ ਤੁਰ ਜਾਣ ਦੇ ਨਾਲ ਪਰਿਵਾਰ ਨੂੰ ਨਹੀਂ, ਰਿਸ਼ਤੇਦਾਰਾਂ ਨੂੰ ਨਹੀਂ, ਹਰੇਕ ਸਾਂਝ ਰੱਖਣ ਵਾਲੇ ਨੂੰ ਘਾਟ ਆਈ ਔਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹਨਾਂ ਦੇ ਲੰਬੇ ਸਮੇਂ ਤੋਂ ਸਾਂਝ ਸੀ। ਮੈਂ ਮਹਿਸੂਸ ਕਰਦਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬੜੀ ਵੱਡੀ ਘਾਟ ਆਈ। ਸੋ ਸਤਿਗੁਰੂ ਰਹਿਮਤ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਸਾਰੇ ਪਰਿਵਾਰ ਇਸ ਅਸਹਿ ਸਦਮੇ ਨੂੰ ਜਰਨ ਦੀ, ਸਹਿਣ ਦੀ ਸਮਰੱਥਾ ਤੇ ਸ਼ਕਤੀ ਪ੍ਰਦਾਨ ਕਰ। ਸੋ ਇਹਨਾਂ ਸ਼ਬਦਾਂ ਨਾਲ ਹੀ ਉਸ ਸਤਿਕਾਰ ਗੁਰੂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਖਿਮਾ ਦਾ ਜਾਚਕਾਂ, ਬਲੋ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣ ਦੀ ਕਿਰਪਾਲਤਾ ਕਰਨੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸੇਵਾ ਦੇ ਵਿੱਚ ਹਮੇਸ਼ਾ ਹੀ ਤਤਪਰ ਰਹਿੰਦੇ ਸਨ ਔਰ ਬਾਬਾ ਬ੍ਰਹਮਦਾਸ ਦੇ ਡੇਰੇ ਦੀ ਸੇਵਾ ਉਹਨਾਂ ਬਹੁਤ ਕੀਤੀ ਹੈ। ਸੋ ਉਸ ਡੇਰੇ ਵੱਲੋਂ ਵੀ ਜਿਹੜੀ ਦਸਤਾਰ ਹੈ ਉਹ ਹਾਜ਼ਰ ਹੋਈ ਹੈ। ਸੋ ਸਰਬੱਤ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਹੈ।